ਤੁਹਾਡਾ ਬਾਲੀਵੁੱਡ ਪ੍ਰੋਗਰਾਮ ਚ ਸਪੋਕਸਮੈਨ ਟੀਵੀ ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਇਸ ਹਫਤੇ ਡ੍ਰੀਮ ਰਿਐਲਿਟੀ ਮੂਵੀਜ਼ ਤੇ ਅਵਤਾਰ ਸਿੰਘ ਦੀ ਡਾਇਰੈਕਟ ਕੀਤੀ ਨਵੀਂ ਫਿਲਮ ਰੁਪਿੰਦਰ ਗਾਂਧੀ 2 ਦਾ ਰੋਬਿਨ ਹੁੱਡ ਦਾ ਰਿਵਿਊ ਲੈ ਕੇ ਹੋਏ ਹਾਂ ਹਾਜ਼ਰ। ਸਭ ਤੋਂ ਪਹਿਲਾਂ ਗੱਲ ਕਰੀਏ ਫਿਲਮ ਦੀ ਡਾਇਰੈਕਸ਼ਨ ਦੀ, ਜੋ ਕਿ ਫਿਲਮ ਦੀ ਸਟੋਰੀ ਦੇ ਹਿਸਾਬ ਨਾਲ ਵਧੀਆ ਹੈ। ਫਿਲਮ ਦੇ ਪ੍ਰੋਡਿਊਸਰਸ ਨੇ ਦਲਜੀਤ ਸਿੰਘ ਭੋਲਾ, ਰਵਨੀਤ ਕੌਰ ਚਹਿਲ ਤੇ ਰਜੇਸ਼ ਕੁਮਾਰ। ਫਿਲਮ ਦੇ ਨਾਮ ਤੋਂ ਹੀ ਜ਼ਾਹਿਰ ਹੁੰਦਾ ਰੁਪਿੰਦਰ ਗਾਂਧੀ ਦਾ ਰੋਬਿਨ ਹੁੱਡ ਹੈ ਕੀ। ਇਹ ਫਿਲਮ ਰੁਪਿੰਦਰ ਗਾਂਧੀ ਦੀ ਜ਼ਿੰਦਗੀ ਦੀ ਕਹਾਣੀ ਨੂੰ ਚੰਗੀ ਤਰ੍ਹਾਂ ਬਿਆਨ ਕਰਦੀ ਹੈ। ਫਿਲਮ 'ਚ ਰੁਪਿੰਦਰ ਗਾਂਧੀ ਦਾ ਕਲਚਰ, ਰਹਿਣਾ ਬਹਿਣਾ ਅਤੇ ਯਾਰੀ ਦੋਸਤੀ ਨੂੰ ਵਧੀਆ ਢੰਗ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦਾ ਲੀਡ ਰੋਲ ਅਦਾਕਾਰ ਦੇਵ ਖਰੋੜ ਨੇ ਬਾਖੂਬ ਨਿਭਾਇਆ ਹੈ। ਅਤੇ ਦੇਵ ਖਰੋੜ ਦੇ ਓਪੋਜ਼ਿਟ ਸਾਮੀ ਧੀਮਾਨ ਦੀ ਐਕਟਿੰਗ 'ਚ ਥੋੜ੍ਹੀ ਜਿਹੀ ਢਿੱਲ ਜ਼ਰੂਰ ਨਜ਼ਰ ਆਈ ਹੈ, ਪਰ ਉੱਥੇ ਵੀ ਦੇਵ ਖਰੋੜ ਦੇ ਡਾਇਲੋਗਸ ਨੇ ਚੰਗਾ ਪਰਦਾ ਪਾਇਆ ਹੈ। ਇਸ ਤੋਂ ਇਲਾਵਾ ਜਗਜੀਤ ਸੰਧੂ ਨੇ ਫਿਲਮ 'ਚ ਛੋਟੇ ਛੋਟੇ ਚੁਟਕਲਿਆਂ ਨਾਲ ਕੋਮੇਡੀ ਕਰਕੇ ਫਿਲਮ 'ਚ ਵਧੀਆ ਜੀ ਲਵਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਆਪਣੀ ਇਸ ਕੋਸ਼ਿਸ਼ 'ਤੇ ਖਰੇ ਵੀ ਉਤਰੇ ਨੇ। ਰੁਪਿੰਦਰ ਗਾਂਧੀ ਦੇ ਪੱਕੇ ਯਾਰਾਂ ਦਾ ਰੋਲ ਨਿਭਾਇਆ ਲੱਕੀ ਧਾਲੀਵਾਲ ਅਤੇ ਨਵਦੀਪ ਕਲੇਰ ਨੇ। ਇਸ ਤੋਂ ਇਲਾਵਾ ਸੁਖਦੀਪ ਸੁੱਖ ਨੇ ਰੁਪਿੰਦਰ ਗਾਂਧੀ ਦੇ ਭਰਾ ਮਿੰਦੀ ਦਾ ਰੋਲ ਨਿਭਾ ਕੇ ਆਪਣੀ ਵਧੀਆ ਅਦਾਕਾਰੀ ਦੇ ਜੌਹਰ ਦਿਖਾਏ ਨੇ। ਅਤੇ ਹੁਣ ਗੱਲ ਕਰਦੇ ਹਾਂ ਫਿਲਮ ਦੇ ਸੰਗੀਤ ਦੀ। ਫਿਲਮ ਨੂੰ ਸੰਗੀਤ ਦਿੱਤਾ ਕੁਐਸਟ ਟ੍ਰੈਕਸ ਨੇ। ਸੰਗੀਤ ਦਾ ਹਰ ਫਿਲਮ 'ਚ ਅਹਿਮ ਰੋਲ ਹੁੰਦਾ, ਸੋ ਇਸ ਫਿਲਮ ਦਾ ਸੰਗੀਤ ਵੀ ਸਲਾਹੁਣਯੋਗ ਹੈ। ਫਿਲਮ ਦੇ ਸੋਹਣੇ ਸੋਹਣੇ ਗੀਤਾਂ ਨੂੰ ਆਵਾਜ਼ ਦਿੱਤੀ ਹੈ ਨਛੱਤਰ ਗਿੱਲ, ਵੀਤ ਬਲਜੀਤ, ਅੰਗਰੇਜ਼ ਅਲੀ ਅਤੇ ਸ਼ਿਪਰਾ ਗੋਇਲ ਨੇ। ਸੋ ਫਿਲਮ ਦੇ ਸੋਹਣੇ ਪੱਖ ਲਈ ਫਿਲਮ ਦੇਖੀ ਜਾਣੀ ਚਾਹੀਦੀ ਹੈ। ਗੈਂਗਸਟਰ ਦਾ ਨਾਮ ਦੇਣ ਵਾਲੇ ਰੁਪਿੰਦਰ ਗਾਂਧੀ ਦੀ ਜ਼ਿੰਦਗੀ ਦੀ ਸੱਚਾਈ ਨੂੰ ਪੇਸ਼ ਕਰਦੀ ਹੈ ਫਿਲਮ ਰੁਪਿੰਦਰ ਗਾਂਧੀ 2 ਦਾ ਰੋਬਿਨ ਹੁੱਡ। ਸੋ ਇਹ ਸੀ ਇਸ ਹਫਤੇ ਰਿਲੀਜ਼ ਹੋਈ ਫਿਲਮ ਰੁਪਿੰਦਰ ਗਾਂਧੀ 2 ਦਾ ਰੋਬਿਨ ਹੁੱਡ ਦਾ ਰਿਵਿਊ। ਅਗਲੇ ਹਫਤੇ ਫਿਰ ਹਾਜ਼ਰ ਹੋਵਾਂਗੇ ਲੈ ਕੇ ਨਵੀਂ ਫਿਲਮ ਦਾ ਰਿਵਿਊ। ਤਦ ਤੱਕ ਤੁਸੀਂ ਦੇਖਦੇ ਰਹੋ ਸਪੋਕਸਮੈਨ ਟੀਵੀ।